ਸਰ ਮੈਨੂੰ ਸੱਪਾਂ ਦਾ ਡਰ ਲੱਗੀ ਕੰਟੈਂਟ ਬਣਾਉਣ ਲਈ ਆ ਵੇਲੋ ਆ ਕਿੱਥੇ ਚੜੇ ਹੋਏ ਆ ਕਾਲ ਲੱਗ ਗਿਆ ਉੱਤੇ ਆ ਦੇਖੋ ਜੀ ਲੋ ਵੀਰੇ ਤੁਸੀਂ ਆਪਣੇ ਹੱਥਾਂ ਨਾਲ ਜਾਓ ਜੀ ਆ ਓਪਨ ਮਿਲੀ ਦਾ ਆ ਨੁਕਸਾਨ ਜੇ ਦੇਖ ਲਓ ਓਏ हाँ जी गाइस सत श्री अकाल की हाल चाल ठीक ठाक सारे राइट नाउ टाइम हो जी दोपहर के 3 तो मैं हैगा जी अमृतसर के हैड पोस्ट ऑफिस एक 5 मिनट का छोटा जिहा काम ही 1 बजे का आया तो 3 बज गया वेलकम बैक टू चैनल गाइस आई होप तुसीं सारे कैंड हो इन्हां दे यार जदों वेखो सर्वर डाउन ही रहिंदे आ गाइस इत्थों ते काम निबड़ गया होया घर नूं चलीए हुण घर जाके रेडी होना पर उस तो पहला आपां जाणा टेलर अंकल को कुर्ता पजामा चाकी लाउणा पर हले इह नहीं पता कि स्टिच होया कि नहीं होया अज दा टाइम दे तहे अंकल ने जे स्टिच हो गया होया तो अज कुर्ते पजामे शूट होगा काफ़ी देर बाद ही कुर्ता पजामा वेयर करना वा तो रस्ते च एक होर काम हैगा वा जे तो अज पग टाइम ना बज गई तो अज शूट होगा कुर्ते पजामे च तो बाकी देखो हले ब्लॉग च की बनता सो ब्लॉग नूं पूरा एंड तक जरूर देखो जी तो गाइस सारे काम मुका के हुण मैं वापस आ चुके हैं जी घर हुण छेती छेती रेडी होंगे रेडी होने तो पहला मैं तुहानूं दसना चाहूँगा कि मैं फेस वॉश दे विच यूज़ कर रहा जी वाओ स्किन साइंस का विटामिन सी फेस वॉश ये वाओ स्किन साइंस का पहला पेपर ट्यूब फेस वॉश आ वाओ स्किन साइंस वालों एक छोटी जी शुरुआत है जी प्लास्टिक रिडक्शन एंड ग्रीनर फ्यूचर के लिए यदि पेपर ट्यूब की पैकिंग की वजह से अप्रोक्स 45% घट प्लास्टिक यूज होया यूज किया पेपर FSC अप्रूवड आ एंड लुक भी काफ़ी अर्थी आ ये फेस वॉश हैल्प करता है जी स्किन तो डर्ट एंड पोल्यूटेंट्स क्लीयर करने गाइस इस फेस वॉश के पावर एंटीऑक्सीडेंट एंड मेलानिन ब्लॉकर्स ने जो कि एक्सेस मेलानिन कंट्रोल में रखते हैं एंड स्किन रेडियस को बूस्ट करने में हेल्प करते हैं गाइस इस फेस वॉश के मेन इनग्रीडियंट्स एक्टिव विटामिन सी लैमन एंड ओरेंज एसेंशियल ऑयल्स मलबरी एंड लिकरिस हेल्प करता है जी फाइट करने में साइंस ऑफ एजिंग एंड ईवन आउट करता है जी पैची स्किन टोन सो गाइस ये फेस वॉश स्किन क्लीन ब्राइट एंड रेडियंट ग्लो देने हेल्प करता है इस प्रोडक्ट का लिंक तुम्हें डिस्क्रिप्शन में मिल जूगा सो चूज रिस्पोंसिबली बी वाओ नैचुरली हम रेडी होंगे तो चलो चलते हैं शूट से जुड़े रहो देखते रहो तो गाइस पिंड पहुँच चुके हैं तो जे पिंड आए हैं तो कुर्ता पजामा नहीं पाया तो फिर पिंड क्यों आए क्यों आया तू पिंड ट्रैक सूट पाए क्यों आया पिंड मैं कनाडा तो आया नहीं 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 ये रोंग है तुसी किवें कहती ये गल बड़े दिन हो गए ही कुर्ते पजामे शूट नहीं किया ही तो मैं कहा चलो कुर्ते पजामे शूट करते हैं तो लंडी जी भी आ चुकी है तो गुरी बाई भी रेडी हो गया महाराज की खड़कन दिया हाँ जीप थी पहले भी वेखी होनी है छत लगी हुई ही पिंड का पहले थोड़ा गेड़ा मारते वेखते हैं जिते वे लोकेशन लभूगी उ फिर खेलते होर हैंडल जाम क्यों यार माड़ा जहाँ पावन का काम कराया साइड ही हो ठीक है ठीक है असि है जी खानकोट पिंड फाटक के पार जिहड़ा वो खानकोट शहर आ तो फाटक के इधरली साइड वो है खानकोट पिंड इतने आके थोड़ी थोड़ी ठंड लग रहा मेरी हवा जी इतनी ठंडी है थोड़ी थोड़ी बाकी हम देखो कितने आने किधर चलिए सीधा ही चलो जी आज येलो येलो पत्ते हैं ना ये तो दूरों भुलेखा पे ना जी नाखा लगे पर पत्ते येलो हो गए हुए ये सारे नाखा के बाग इधर भी इधर भी ओपन मिली तो आ नुकसान जो देख लो सारा घटा हटते ही पै गया बली हो जाए तो गाइस आप आ गए जी हाँ देखो ये लोकेशन काफ़ी वधिया ही सो इतने आ चुके हैं होर जी सत श्री अकाल की हाल चाल ठीक ठाक जी किधर जाना उपर इतने आप शूट कर रहे हैं तो भाजी अपने भाजी की ना ताडा रतन सिंह गौतम सिंह रतन सिंह ठीक है जी तो शूट कर रहे थे भाई होनी कहते चलो तुम अमरूद खवाने तो मैं क्या चलो फिर खाने पीने ना नहीं करी ना ना, ना। आ सारा बाग अमरूदा का ही भाजी हाँ जी ये तुम देखभाल कर दे सारी
ਕਾਲ ਲੱਗਿਆ ਯਾਰ ਤੇ ਆ ਦੇਖੋ ਜੀ ਤੋੜ ਲਓ ਵੀਰੇ ਤੁਸੀਂ ਆਪਣੇ ਹੱਥਾਂ ਨਾਲ ਜਾਓ ਜੀ ਆ ਵੀ ਫਲ ਆ ਫੜੀ ਆ ਵਾਲਾ ਮਿੱਠਾ ਹੋਊਗਾ ਹਾਂਜੀ ਹੈਗੇ ਮਿੱਠੇ ਪਰ ਹੈਗੇ ਥੋੜੇ ਹਰੇ ਜੇ ਮੁੰਡੇ ਜੇ ਤੁਸੀਂ ਖਾ ਹੀ ਲੈਣੇ ਉਹ ਤੇ ਹੀ ਖਾ ਉਹ ਭਾਈ ਉਹ ਦੇਖੋ ਨਾ ਨਿਗਾਹ ਪੈ ਗਈ ਉਹਨਾਂ ਦੀ ਬਸ ਉਹ ਹੋਰ ਕੋਈ ਵੇਖੀ ਅੱਛਾ ਨਵਾਂ ਫਲ ਸ਼ੁਰੂ ਹੋਇਆ ਬਈ ਹਾਂਜੀ ਆ ਇਹ ਆ ਸਾਰਾ ਨਵਾਂ ਫਲ ਲੱਗਾ ਅੱਛਾ ਅੱਛਾ ਠੀਕ ਹੈ ਜੀ ਹਾਂ ਖੱਟਾ ਮਿੱਠਾ ਇਹ ਪੁਰਾਣੇ ਬੂਟੇ ਦੇ ਇਹ ਪੁਰਾਣੇ ਆ ਹਾਂਜੀ ਕਿੰਨੀ ਕੁ ਦੇਰ ਪੁਰਾਣਾ ਹੋਊਗਾ ਇਹ ਤੁਹਾਡੀ ਉਮਰ ਤੋਂ ਜ਼ਿਆਦਾ ਹੀ ਹੋਣਾ ਤੋਂ ਵੀ ਜ਼ਿਆਦਾ ਠੀਕ ਹੈ ਜੀ ਉਮਰ ਹੈ ਜੀ ਇਹ ਤੁਹਾਡੇ ਤੇ ਇਦਾਂ ਸ਼ਕਲ ਤੋਂ ਪਤਾ ਲੱਗ ਜਾਂਦਾ ਯਾਰ ਮੈਂ ਤਾਂ 18 ਸਾਲਾਂ ਦਾ ਹਰਮਨ ਨੂੰ ਸੱਪਾਂ ਡਰ ਲੱਗੀ ਨਹੀਂ ਉਹ ਜਗ੍ਹਾ ਪੋਲੀ ਹੈ ਅੰਦਰ ਵੇਖਿਓ ਇੱਥੇ ਖੁੱਡਾਂ ਦੇਖੋ ਆ ਦੇਖ ਅੱਛ ਉਹ ਚੂਹਾ ਚੂਹਾ ਚੂਹੇ ਵਿੱਚ ਜਿਹੜੇ ਬਾਜ਼ਾਰੋਂ ਅਮਰੂਦ ਮਿਲਦੇ ਨਾ ਉਹ ਪੀਲੇ ਪੀਲੇ ਥੋੜੇ ਹੁੰਦੇ ਆ ਨਾਲੇ ਪੋਲੇ ਬੜੇ ਹੁੰਦੇ ਇਹਨਾਂ ਨੂੰ ਖਾਣ ਦਾ ਅਲੱਗ ਹੀ ਮਜ਼ਾ ਲੰਡੀ ਜੀਭ ਦਾ ਨੁਕਸਾਨ ਬਹੁਤ ਘੱਟਾ ਪੈਂਦਾ ਹਰਮਨ ਪੱਗ ਸਾਫ ਕਰ ਲਿਆ ਦਫਾ ਤੇ ਹੁਣ ਕੈਮਰਾ ਯੂਜ ਕਰ ਲਈ ਥੋੜਾ ਜਿਹਾ ਚਲੋ ਜੀ ਵੈਸੇ ਤਾਂ ਜੀ ਸ਼ੂਟ ਕਰਨਾ ਸੀ ਆਪਾਂ ਉੱਪਰੋਂ ਪਰ ਦਰਵਾਜ਼ਾ ਬੰਦ ਆ ਤਾਂ ਕਰਕੇ ਮੈਂ ਕਿਹਾ ਚਲੋ ਇੱਥੋਂ ਕੰਧ ਤੋਂ ਖੜ ਕੇ ਜੀਪ ਨਾਲ ਇੱਕ ਸ਼ੋਟ ਲੈਂਦੇ ਹਾਂ ਇੰਟੈਂਟ ਬਣਾਉਣ ਲਈ ਆ ਵੇਲੋ ਆ ਕਿੱਥੇ ਚੜੇ ਹੋਏ ਆ ਬਾਕੀ ਤੁਸੀਂ ਦੇਖਿਓ ਆ ਵੀਡੀਓ ਸਾਰੀਆਂ ਇੰਸਟਾਗ੍ਰਾਮ 'ਤੇ ਜੇ ਇੱਥੇ ਜਾ ਕੇ ਬਣਾਉਂਦੇ ਨਾ ਯਾਰ ਬਹੁਤ ਵਧੀਆ ਵੀ ਹੋਣਾ ਸੀ ਪਰ ਚਲੋ ਖੈਰ ਦੇਖ ਲਓ ਇੰਟੈਂਟ ਬਣਾਉਣ ਲਈ ਕੀ ਕੁਛ ਕਰਨਾ ਪੈਂਦਾ ਤੁਸੀਂ ਲਾਈਕ ਹੀ ਨਹੀਂ ਕਰਦੇ ਨਾ ਹੀ ਦੇਖਦੇ ਨਾ ਹੀ ਸ਼ੇਅਰਿੰਗ ਕਰਦੇ ਯਾਰ ਤੁਸੀਂ ਕੀ ਤੁਸੀਂ ਕਿਉਂ ਨਹੀਂ ਕੁਛ ਕਰਦੇ ਯਾਰ ਲਾਈਕ ਕਰਿਆ ਕਰੋ ਸ਼ੇਅਰ ਕਰਿਆ ਕਰੋ ਹੁਣ ਚੱਲੀ ਉੱਧਰ ਜਾ ਚੰਗਾ ਬਾਬਾ ਜੀ ਠੀਕ ਹੈ ਜੀ ਹਾਂ ਹਾਂ ਮਾਰਾਂਗੇ ਮਾਰਾਂਗੇ ਅਮਰੂਦ ਕਰੋ ਪੱਕਣਗੇ ਅਮਰੂਦ ਖਾਣਾ ਵਾਂਗੇ ਸਵੇਰੇ ਆ ਜੀ ਤੋੜ ਕੇ ਰੱਖੋਗੇ ਚਲੋ ਠੀਕ ਹੈ ਜੀ ਹਾਂਜੀ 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 ਨਹੀਂ ਨਹੀਂ ਚਲੋ ਵਧੀਆ ਜੀ ਚਲੋ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਕੋਈ ਸਮਾਨ ਨਹੀਂ ਰਹਿ ਗਿਆ ਵੇਖ ਲਓ ਦਵਾਈ ਰਹਿ ਗਈ ਚੰਗਾ ਜੀ ਪਿੰਡ ਤੋਂ ਵੀ ਚੈੱਕ ਕਰੋ ਯਾਰ ਬਸ ਸਨ ਸੈੱਟ ਹੋਣ ਹੀ ਵਾਲਾ ਹੁਣ ਆ ਜਿਹੜਾ ਸਾਹਮਣੇ ਤੁਹਾਨੂੰ ਘੱਟਾ ਦੇਖ ਰਿਹਾ ਨਾ ਇਹ ਸਾਰਾ ਹੀ ਸਾਡੇ 'ਤੇ ਪੈਣਾ ਇਹ ਲੰਡੀ ਜੀਭ ਦੀ ਟੋਰ ਵੀ ਆ ਅਤੇ ਨੁਕਸਾਨ ਵੀ ਆ ਭਾਈ ਕਿਵੇਂ ਛੱਤ ਵਾਲੀ ਸਹੀ ਸੀਗੇ ਲੰਡੀ ਦੋਵੇਂ ਠੀਕ ਆ ਭਾਅ ਛੱਤ ਵਾਲੀ ਥੋੜ੍ਹਾ ਹੋ ਜਾਂਦਾ ਨਾ ਮੀਂਹ ਨੇਰੀ ਹੋਵੇ ਜਾਂ ਘੱਟਾ ਘੁੱਟਾ ਹੋਵੇ ਨਹੀਂ ਪੈਂਦਾ ਲੰਡੀ ਜੀਭ ਆ ਫਰੈਸ਼ ਏਅਰ ਅੰਦਰ ਜਾਂਦੀ ਆ ਮਿੱਟੀ ਦੇ ਨਾਲ ਹੁਣ ਆਏ ਆ ਜੀ ਇੱਧਰ ਬਾਈ ਨੇ ਕਬੂਤਰ ਰੱਖੇ ਹੋਏ ਆ ਕਿੰਨੇ ਸਾਰੇ ਕਬੂਤਰ ਉਹਦੇ ਜਾ ਜਾ ਕਰੀ ਜਾਂਦੇ ਆ ਉਹਨੂੰ ਕਹਿੰਦੇ ਜਾ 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 ਮੈਂ ਤਾਂ ਕਹਿੰਦੇ ਆ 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 ਵਾਜੋ ਨੋਟ ਇੰਟਰਸਟਿਡ ਆ ਆ ਆ ਆ ਆ ਆ ਆ ਆ ਵਾਜੋ ਪਾਰੇ ਆ ਆ ਆ ਆ ਆ ਆ ਹੱਥ 'ਚ ਦਾਣੇ ਫੜ ਆ ਦਾਣੇ ਹੈਗੇ ਰਹੇ ਆਏਗੇ ਆਏਗੇ ਹਮਾਰੇ ਕਰਨ ਅਰਜਨ ਆਏਗੇ ਚਿੱਟਾ ਕਿੰਨਾ ਸੋਹਣਾ ਲੈ ਇਹ ਨਹੀਂ ਫੜੇ ਜਾਂਦੇ ਯਾਰ ਇਹ ਹੁਣ ਸਰ ਜੀ ਆਪ ਜਾਣਗੇ ਦੇਖ ਰਹੇ ਹੋ ਪਿਛਲੀ ਵਾਰ ਭਾਈ ਨੇ ਦੱਸਿਆ ਪਤਾ ਨੀ ਕਿੱਥੇ ਧੂੰ ਤੋਂ ਪਤਾ ਲੱਗਦਾ ਸ਼ਾਇਦ ਆ ਕਬੂਤਰ ਕਿੱਥੋਂ ਪਤਾ ਲੱਗਦਾ ਯਾਰ ਆਹੋ ਧੋਣ ਵੱਡੀ ਛੁੱਟੀ ਹੁੰਦੀ ਆ ਇਹਦੀ ਅੱਖਾਂ ਵੇਖੀ ਕਿੰਨੀਆਂ ਸੋਹਣੀਆਂ ਹੁੰਦੀਆਂ ਇੱਕ ਹੋਰ ਫੜਿਆ ਇਹਨੂੰ ਛੱਡਦੇ ਹਾਂ
ਚੱਲ ਵੀ ਇੱਕ ਹੋਰ ਆ ਗਏ ਸਾਰੇ ਬਾਹਰ ਆ ਦਿੱਜਾ ਵਾ ਲੱਖ ਆ ਲੱਖ ਲੱਖ ਆ ਕਬੂਤਰ ਆਏ ਹਾਂ ਪੁੱਤ ਹਾਂ ਚੱਲ ਤੂੰ ਵੀ ਜਾ ਯਾਰ ਉੱਥੇ ਜਾ ਯਾਰ ਇਹਦੀ ਅੱਖਾਂ ਵੇਖਿਓ ਆ ਦੇਖਿਓ ਓਏ ਓਏ ਵੇਖਿਓ ਵੇਖਿਓ ਅੱਖਾਂ ਕਿੰਨੀਆਂ ਸੋਹਣੀਆਂ ਯਾਰ ਇਹਦੀਆਂ ਓ ਇਹਦੀ ਅੱਖਾਂ ਕਾਲੀਆਂ ਯਾਰ ਵੇਖਿਓ ਆਜੋ ਆਜੋ ਬਾਹਰ ਆਜੋ ਓ ਦੇਖ ਰਹੇ ਹੋ ਫਲੈਕਸੀਬਿਲਟੀ ਦੇਖ ਰਹੇ ਹੋ ਪਰਲੇ ਪਾਸੇ ਪਿੰਕ ਪੈਂਥਰ ਆਈ ਹੋਣਾ ਵੀ ਟੈਨ ਟੈਨ ਕੋਈ ਨਾਲੇ ਵਿੱਟ ਕਰਤੀ ਉਹਨੇ ਭਾਈ ਫੜਿਓ ਹੈ ਇੱਕ ਦਾ ਉਹ ਵੇਖਿਓ ਲਾਈਨ ਵਾਈਜ਼ ਕਿੱਦਾਂ ਬੈਠੇ ਉਹ ਦੇਖੋ ਤੈਨੂੰ ਡੀਕੇ ਨੂੰ ਕਰ ਜਾਵੇਂ ਤੇ ਅੰਦਰ ਨੂੰ ਜਾ ਉਹ ਦੇਖੋ ਜੀ ਉਸੇ ਛੋਟੇ ਛੋਟੇ ਬਲੂੰਗੜੇ ਘੁੰਮ ਰਿਹਾ ਇੱਕ ਇੱਧਰ ਆ ਆ ਦੇਖੋ ਉਹ ਇੱਕ ਇੱਧਰ ਉਹ ਚੜ ਗਿਆ ਉਹ ਘਰ ਆ ਜੀ ਉਹਦਾ ਛੋਟਾ ਜਿਹਾ ਅਤੇ ਇੱਧਰ ਦੇਖੋ ਯਾਰ ਚਿੜੀਆਂ ਦੀ ਚਹਿਚਹਾਟ ਦੀ ਆਵਾਜ਼ ਕਿੰਨੀ ਜ਼ਿਆਦਾ ਆਉਂਦੀ ਆ ਪਿੰਡ ਦਾ ਮਾਹੌਲ ਹੀ ਆ ਯਾਰ ਇੱਕਦਮ ਸ਼ਾਂਤੀ ਇੱਕ ਉਹ ਸਾਡੇ ਵੱਲ ਹੀ ਵੇਖ ਰਿਹਾ ਲੱਗਦਾ ਉਹ ਵੇਖਿਓ ਵੇਖਿਓ ਕਿੱਦਾਂ ਬੈਠ ਕੇ ਦੇਖ ਰਿਹਾ ਸਨ ਤਾਂ ਛਿਪ ਚੁੱਕਿਆ ਯਾਰ ਅਤੇ ਇੱਧਰ ਆ ਦੇਖੋ ਯਾਰ ਕੋਠੀ ਕਿੰਨੀ ਤਕੜੀ ਆ ਉੱਧਰ ਸਾਰੀ ਉਹਨਾਂ ਨੇ ਰੈਸ਼ ਰੱਖੀ ਹੋਈ ਆ ਆਹ ਸਾਰਾ ਹਿੱਸਾ ਖੁੱਲ੍ਹਾ ਛੱਡਿਆ ਇੱਧਰ ਸਬਜ਼ੀ ਵਗੈਰਾ ਲਾਈ ਆ ਉਹਦਾ ਡੰਗਰ ਬੰਨੇ ਆ ਕਿਆ ਬਾਤਾਂ ਨੇ ਯਾਰ ਉੱਥੋਂ ਉਹ ਪੇੜ ਤੋਂ ਆ ਰਹੀ ਚਿੜੀਆਂ ਦੀ ਚਹਿਚਹਾਟ ਦੀ ਆਵਾਜ਼ ਅਤੇ ਉਹ ਆ ਗਈ ਬਿੱਲੀ ਇੰਨੇ ਬੱਚੇ ਦਿੱਤੇ ਉੱਧਰ ਉਹ ਉੱਥੇ ਉਹ ਵੇਖੋ ਚੱਲ ਗਈ ਉੱਧਰ ਛੱਡਣਾ ਮੈਨੂੰ ਪੈਂਦਾ ਜੇ ਓਏ ਨਾਮ ਕੀ ਇਹਦਾ ਕਪਤਾਨ ਓਹੋ ਕਪਤਾਨ ਕਪਤਾਨ ਓਏ ਕਰੇ ਹਾਈ ਟੈਨ ਓਕੇ ਇਹਦਾ ਕੀ ਨਾਮ ਆ ਟਾਈਸਨ ਉਹਦਾ ਐਕਸਲ ਐਕਸਲ ਓਏ ਐਕਸਲ ਉਹਦੇ ਰੋਸੀ ਆ ਯਾਰ ਐਕਸਲ ਟਾਈਸਨ ਆ ਥੋੜਾ ਐਕਟਿਵ ਆ ਫਿਰ ਮਿਲਦੇ ਆ ਫਿਰ 15-20 ਦਿਨਾਂ ਬਾਅਦ ਪਿੰਡ ਕਿਹੜਾ ਮਾਰ ਹੀ ਲੈਂਦਾ ਯਾਰ ਨਾਲੇ ਇਸੇ ਬਹਾਨੇ ਕੁੜਦਾ ਵਿਆਹ ਪੈ ਜਾਂਦਾ ਵਾ ਜੋ ਪਿੰਡ ਦੀਆਂ ਵਾਈਫਸ ਨੇ ਨਾ ਉਹ ਅਲੱਗ ਹੀ ਨੇ ਯਾਰ ਉੱਧਰ ਗੁਰਦੁਆਰਾ ਸਾਹਿਬ ਪਾਠ ਚੱਲ ਰਿਹਾ ਵਾ ਜਿੱਥੋਂ ਆਪਾਂ ਹੁਣੇ ਆਏ ਉੱਥੇ ਯਾਰ ਚਿੜੀਆਂ ਦੀ ਚਹਿਚਹਾਟ ਇੰਨੀ ਵਧੀਆ ਸੀ ਯਾਰ ਉੱਥੇ ਮਤਲਬ ਬੈਠੇ ਆਪਾਂ ਚਾਹ ਸ਼ਾਹ ਪੀਤੀ ਅੱਜ ਯਾਰ ਸਵੇਰ ਦੀ 5-6 ਵਾਰੀ ਚਾਹ ਪੀ ਲਈ ਸੀ ਇਸੇ ਚੱਕਰ 'ਚ ਲੰਚ ਹੀ ਨਹੀਂ ਕੀਤਾ ਅਤੇ ਫਿਰ ਹੁਣੇ ਅਸੀਂ ਖਾ ਗਏ ਹਾਂ ਜੀ ਪੀਜ਼ਾ ਮੋਮੋਸ ਜੀ ਹਾਂ ਅੱਜ ਥੋੜ੍ਹੀ ਚੀਟ ਮੈਂ ਕਿਹਾ ਚਲੋ ਕੋਈ ਨਹੀਂ ਕਰ ਲੈਂਦੇ ਹਾਂ ਜਿਹੜਾ ਵੀ ਅੱਜ ਆਪਾਂ ਸ਼ੂਟ ਕੀਤਾ ਫੋਟੋ ਖਿੱਚੀਆਂ ਵੀਡੀਓਜ਼ ਬਣਾਈਆਂ ਉਹ ਸਾਰੀਆਂ ਆਉਣਗੀਆਂ ਜੀ ਇੰਸਟਾਗ੍ਰਾਮ 'ਤੇ ਸੋ ਮੇਕ ਸ਼ੋਰ ਕਿ ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ ਸਾਹਮਣੇ ਆਈਡੀ ਆ ਰਹੀ ਆ BIR_RHIA ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਅਤੇ ਇਸੇ ਨਾਲ ਆਪਾਂ ਵਲੋਗ ਨੂੰ ਖਤਮ ਕਰਦੇ ਹਾਂ ਅਤੇ ਹੋਪ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਾ ਹੋ ਜੇ ਵਧੀਆ ਲੱਗਾ ਤਾਂ ਲਾਈਕ ਕਮੈਂਟ ਐਂਡ ਸ਼ੇਅਰ ਜ਼ਰੂਰ ਕਰੋ ਬਸ ਇਹ ਸੁਣ ਕੇ ਪਤਾ ਇਗਨੋਰ ਕਰ ਦਿੰਦੇ ਪਰ ਕਰਦੇ ਕੁਛ ਨਹੀਂ ਹੈ ਸੋ ਲਾਈਕ ਵੀ ਕਰਿਆ ਕਰੋ ਜੇ ਵਧੀਆ ਲੱਗੇ ਤਾਂ ਸ਼ੇਅਰ ਵੀ ਕਰੋ ਭਾਈ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਵਲੋਗ 'ਚ ਕੀ ਕਮੀ ਸੀ ਕੀ ਚੀਜ਼ ਵਧੀਆ ਲੱਗੀ ਸੋ ਕਮੈਂਟ ਵੀ ਕਰਿਆ ਕਰੋ ਅਤੇ ਮਿਲਦੇ ਆਪਾਂ ਤੁਹਾਨੂੰ ਅਗਲੇ ਵਿੱਚ ਟਿਲ ਦੈਨ ਬਾਏ ਟੇਕ ਕੇਅਰ